ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਭਗਤ ਕਬੀਰ ਜੀ ਭਾਗ ਦੂਸਰਾ, ਜਿਸ ਵਿੱਚ ਅਸੀਂ ਸਰਵਣ ਕਰਾਂਗੇ ਕਿ ਜਦੋਂ ਭਗਤ ਕਬੀਰ ਜੀ ਨੇ ਸਵਾਮੀ ਰਾਮਾਨੰਦ ਜੀ ਨੂੰ ਆਪਣਾ ਗੁਰੂ ਧਾਰਿਆ, ਜਦੋਂ ਕਬੀਰ ਭਗਤ ਜੀ ਜਵਾਨ ਹੋਏ ਤਾਂ ਘਰ ਦੇ ਕੰਮ ਵੀ ਕਰਦੇ ਅਤੇ ਰਾਮ ਭਜਨ ਵੀ। ਇੱਕ ਦਿਨ ਸਿਆਣੇ ਪੁਰਸ਼ ਦੇ ਨਾਲ ਆਪ ਦਾ ਮੇਲ ਹੋ ਗਿਆ। ਉਸ ਨਾਲ ਜਦੋਂ ਗਿਆਨ ਚਰਚਾ ਹੋਈ ਤਾਂ ਉਸ ਬਜ਼ੁਰਗ ਨੇ ਪੁੱਛਿਆ, ਕਬੀਰਾ ਇਹ ਤਾਂ ਦੱਸ ਤੇਰਾ ਗੁਰੂ ਕੌਣ ਹੈ? ਜੀ ਮੈਂ ਗੁਰੂ ਤਾਂ ਅਜੇ ਤੱਕ ਕਿਸੇ ਨੂੰ ਧਾਰਿਆ ਨਹੀਂ। ਤਾਂ ਕਬੀਰ ਜੀ ਨੇ ਉੱਤਰ ਦਿੱਤਾ, ਗੁਰੂ ਧਾਰਨ ਨਹੀਂ ਕੀਤਾ, ਇਹ ਤੂੰ ਭੁੱਲ ਕੀਤੀ ਹੈ। ਗੁਰੂ ਬਿਨਾਂ ਗਤ ਨਹੀਂ ਹੁੰਦੀ, ਤੈਨੂੰ ਗੁਰੂ ਧਾਰਨ ਕਰਨਾ ਚਾਹੀਦਾ ਹੈ। ਬਹੁਤ ਅੱਛਾ ਜੀ, ਗੁਰੂ ਜੀ ਦੀ ਢੂੰਡ ਕਰਾਂਗਾ। ਬਜ਼ੁਰਗ ਜਿੱਧਰੋਂ ਆਇਆ ਸੀ ਉੱਧਰੇ ਤੁਰ ਗਿਆ। ਸ਼ਾਇਦ ਪਰਮਾਤਮਾ ਨੇ ਪ੍ਰੇਰ ਕੇ ਭੇਜਿਆ ਸੀ ਕਿ ਕਬੀਰ ਨੂੰ ਪੂਰਨ ਭਗਤ ਬਣਾਇਆ ਜਾਵੇ। ਕਬੀਰ ਸੋਚੀ ਪੈ ਗਿਆ, ਗੁਰੂ ਕਿਸ ਨੂੰ ਧਾਰਨ ਕਰਾਂ? ਜੇ ਗੁਰੂ ਬਣਨ ਦੇ ਅਧਿਕਾਰੀ ਨੇ ਉਹ ਉੱਚ ਜਾਤੀਆਂ ਸਵਰਨ ਜਾਤੀਆਂ ਵਿੱਚੋਂ ਹਨ, ਕਬੀਰ ਨੀਚ ਜਾਤੀ ਦਾ ਹੈ, ਨੀਚ ਜਾਤੀ ਵਾਲੇ ਨੂੰ ਕਿਸੇ ਨੇ ਚੇਲਾ ਨਹੀਂ ਬਣਾਉਣਾ। ਬਨਾਰਸ ਸ਼ਹਿਰ ਦੇ ਵਿੱਚ ਉਸ ਵੇਲੇ ਸਵਾਮੀ ਰਾਮਾਨੰਦ ਜੀ ਦੀ ਬੜੀ ਪੂਜਾ ਸੀ। ਆਪ ਰਾਮ ਭਗਤ ਸਨ, ਉਸਦੇ ਬਹੁਤ ਸਾਰੇ ਚੇਲੇ ਸਨ। ਜਨਤਾ ਉਹਨਾਂ ਦੇ ਉੱਤੇ ਬੜੀ ਸ਼ਰਧਾ ਰੱਖਦੀ। ਲੰਮੀ ਸੋਚ ਵਿਚਾਰ ਪਿੱਛੋਂ ਕਬੀਰ ਜੀ ਨੇ ਆਪਣੇ ਮਨ ਵਿੱਚ ਫੈਸਲਾ ਕੀਤਾ ਕਿ ਉਹ ਸਵਾਮੀ ਰਾਮਾਨੰਦ ਜੀ ਨੂੰ ਜ਼ਰੂਰ ਗੁਰੂ ਧਾਰਨ ਕਰਨਗੇ, ਭਾਵੇਂ ਉਸਨੂੰ ਤਪ ਅਤੇ ਕਸ਼ਟ ਕਿਉਂ ਨਾ ਉਠਾਉਣਾ ਪਵੇ। ਰਾਮ ਭਗਤ ਅਤੇ ਮਨ ਵਿੱਚ ਫੈਸਲਾ ਕਰ ਲਿਆ, ਪਰ ਉਸ ਫੈਸਲੇ ਨੂੰ ਅਮਲੀ ਜਾਮਾ ਕਿਵੇਂ ਪਹਿਨਾਇਆ ਜਾਵੇ, ਇਹ ਸੋਚ ਦਿਨ ਰਾਤ ਬੇਚੈਨ ਕਰਦੀ। ਰਾਮਾਨੰਦ ਨੀਵੀਂ ਜਾਤੀ ਵਾਲਿਆਂ ਨੂੰ ਚੇਲੇ ਨਹੀਂ ਬਣਾਉਂਦਾ। ਇੱਕ ਦਿਨ ਕਬੀਰ ਜੀ ਨੇ ਡਾਢੀ ਵਿਉਂਤ ਸੁੱਝੀ। ਉਹ ਵਿਉਂਤ ਇਹ ਸੀ ਕਿ ਸਵਾਮੀ ਰਾਮਾਨੰਦ ਜੀ ਰੋਜ਼ ਸਵੇਰੇ ਗੰਗਾ ਇਸ਼ਨਾਨ ਕਰਨ ਵਾਸਤੇ ਜਾਇਆ ਕਰਦੇ ਸਨ, ਜਾਂਦੇ ਵੀ ਸਨ ਮਣੀਕਰਨ ਘਾਟ ਉੱਤੇ। ਕਬੀਰ ਜੀ ਡੇਢ ਪੈਰ ਰਾਤ ਰਹਿੰਦੇ ਨਾਲ ਘਰੋਂ ਉੱਠੇ, ਗੰਗਾ ਜੀ ਦੇ ਕਿਨਾਰੇ ਪੌੜ ਉੱਤੇ ਜਾ ਲੰਮੇ ਪਏ। ਸਵਾਮੀ ਰਾਮਾਨੰਦ ਜੀ ਜਿਸ ਸਮੇਂ ਬ੍ਰਹਮ ਮਹੂਰਤ ਵਿੱਚ ਗੰਗਾ ਇਸ਼ਨਾਨ ਕਰਨ ਵਾਸਤੇ ਆਏ, ਸਵਾਮੀ ਜੀ ਨੇ ਦੂਰੋਂ ਨਹੀਂ ਦੇਖਿਆ। ਸਵੱਬ ਨਾਲ ਸਵਾਮੀ ਜੀ ਦਾ ਪੈਰ ਕਬੀਰ ਜੀ ਦੇ ਸਿਰ ਨੂੰ ਜਾ ਵੱਜਾ। ਪੈਰ ਦੀ ਛੂਹ ਦੇ ਵਿੱਚੋਂ ਸਵਾਮੀ ਜੀ ਨੇ ਮਹਿਸੂਸ ਕੀਤਾ ਕਿ ਕੋਈ ਮਨੁੱਖ ਸੁੱਤਾ ਹੈ। ਇਸ਼ਨਾਨ ਦਾ ਵੇਲਾ ਹੋ ਗਿਆ ਹੈ, ਇਸ ਵਾਸਤੇ ਸੁੱਤੇ ਨੂੰ ਜਗਾਉਣਾ ਯੋਗ ਹੈ। ਆਪਣੇ ਸੁਭਾਅ ਦੇ ਅਨੁਸਾਰ ਸਵਾਮੀ ਰਾਮਾਨੰਦ ਜੀ ਨੇ ਸੁਭਾਵਿਕ ਆਖਿਆ, ਉੱਠੋ ਰਾਮ ਕੇ ਰਾਮ ਕਹਿ। ਜਦੋਂ ਕਬੀਰ ਜੀ ਨੇ ਇਹ ਬਚਨ ਸੁਣ ਲਿਆ ਤਾਂ ਉਹ ਆਨੰਦਿਤ ਹੋ ਗਏ, ਉਹਨਾਂ ਦੀ ਇੱਛਾ ਪੂਰੀ ਹੋ ਗਈ। ਛੇਤੀ ਦੇ ਨਾਲ ਉੱਠੇ ਅਤੇ ਰਾਮਾਨੰਦ ਜੀ ਦੇ ਚਰਨਾਂ ਉੱਤੇ ਡੰਡੌਤ ਮੱਥਾ ਟੇਕਿਆ, ਚਰਨਾਂ ਨੂੰ ਛੂਹ ਕੇ ਹੱਥਾਂ ਨਾਲ ਅੱਖਾਂ ਉੱਪਰ ਲਗਾਇਆ। ਉੱਠ ਕੇ ਸਵਾਮੀ ਜੀ ਨੂੰ ਬੁਲਾਇਆ ਨਹੀਂ, ਚੁੱਪ ਕਰਕੇ ਖਿਸਕ ਗਏ। ਸਵਾਮੀ ਜੀ ਨੂੰ ਕੁਛ ਗਿਆਨ ਨਾ ਹੋਇਆ ਕਿ ਉਹਨਾਂ ਦੇ ਪੈਰ ਦੇ ਨਾਲ ਟੱਕਰ ਖਾਣ ਵਾਲਾ ਕੌਣ ਸੀ। ਉਹ ਗੰਗਾ ਇਸ਼ਨਾਨ ਕਰਨ ਵਾਸਤੇ ਅੱਗੇ ਚਲੇ ਗਏ ਅਤੇ ਕਬੀਰ ਜੀ ਆਪਣੇ ਘਰ ਆ ਗਏ। ਘਰ ਆਏ ਆਨੰਦ ਚਿੱਤ ਸਨ, ਰਾਮ ਨਾਮ ਉਹਨਾਂ ਦੇ ਲਹੂ ਵਿੱਚ ਘੁਲ ਮਿਲ ਗਿਆ ਸੀ। ਸਵਾਸ ਸਵਾਸ ਨਾਲ ਰਾਮ ਰਾਮ ਆਖਦੇ ਸਨ। ਪਹਿਲੇ ਗ੍ਰਹਿਸਤ ਕੱਪੜੇ ਲਾਹ ਸੁੱਟੇ, ਹਿੰਦੂ ਸਾਧੂਆਂ ਵਰਗੇ ਭਗਵੇਂ ਵਸਤਰ ਸਜਾ ਲਏ, ਰਾਮ ਭਜਨ ਗਾਉਣ ਲੱਗੇ, ਪਰ ਘਰ ਦੇ ਧੰਦਿਆਂ ਦਾ ਵੀ ਤਿਆਗ ਨਹੀਂ ਕੀਤਾ। ਕਬੀਰ ਜੀ ਦਾ ਵਿਆਹ ਹੋ ਚੁੱਕਾ ਸੀ, ਇਹਨਾਂ ਦੀ ਧਰਮ ਪਤਨੀ ਲੋਈ ਸੀ। ਉਹ ਬੜੀ ਸੁੰਦਰ, ਸਿਆਣੀ ਅਤੇ ਮਿੱਠ ਬੋਲੀ ਸੀ। ਕਬੀਰ ਜੀ ਸਮੇਤ ਘਰ ਦਾ ਕੰਮ ਕਰਨ ਵਾਸਤੇ ਚਾਰ ਜੀ ਸਨ। ਚਾਰੇ ਜੀ ਦਿਲ ਲਾ ਕੇ ਮਿਹਨਤ ਕਰਦੇ, ਜਿਸ ਕਰਕੇ ਘਰ ਦੀਆਂ ਆਰਥਿਕ ਦਸ਼ਾ ਚੰਗੀ ਹੋ ਗਈ। ਆਏ ਗਏ ਨੂੰ ਪ੍ਰਸ਼ਾਦ ਛਕਾਉਣ ਵਿੱਚ ਝਿਜਕ ਨਹੀਂ ਸੀ। ਦਿਨੋਂ ਦਿਨ ਕਬੀਰ ਜੀ ਭਗਤੀ ਦੀ ਚਰਚਾ ਸਾਰੇ ਬਨਾਰਸ ਸ਼ਹਿਰ ਵਿੱਚ ਖਿਲਰੀ ਜਾਂਦੀ।
ਕਬੀਰ ਜੀ ਦਾ ਭਗਵਾਂ ਭੇਸ ਦੇਖ ਕੇ ਸਵਰਨ ਜਾਤੀਆਂ ਦੇ ਸਾਧੂ ਆਪ ਨੂੰ ਪੁੱਛਣ ਲੱਗੇ, ਤੇਰਾ ਗੁਰੂ ਕੌਣ ਹੈ? ਜੀ ਸਵਾਮੀ ਰਾਮਾਨੰਦ। ਕਬੀਰ ਉੱਤਰ ਦਿੰਦਾ, ਖੁਦਗਰਜ਼ ਪੰਡਤਾਂ ਨੇ ਸ਼ੋਰ ਮਚਾ ਦਿੱਤਾ ਕਿ ਨੀਚ ਜਾਤ ਜੁਲਾਹੇ ਨੂੰ ਸਵਾਮੀ ਰਾਮਾਨੰਦ ਨੇ ਦੀਖਿਆ ਦਿੱਤੀ ਹੈ, ਉਸ ਨੂੰ ਚੇਲਾ ਬਣਾ ਕੇ ਹਿੰਦੂ ਧਰਮ ਦੀ ਨਿਰਾਦਰੀ ਕੀਤੀ ਹੈ, ਸਵਾਮੀ ਜੀ ਨੂੰ ਡੰਨ ਲਗਾਉਣਾ ਚਾਹੀਦਾ ਹੈ। ਇਕੱਠੇ ਹੋ ਕੇ ਪੰਡਿਤ ਅਤੇ ਸਾਧੂ ਸਵਾਮੀ ਰਾਮਾਨੰਦ ਕੋਲ ਗਏ। ਜਦੋਂ ਸਵਾਮੀ ਜੀ ਨੇ ਇਹ ਗੱਲ ਸੁਣੀ ਕਿ ਉਸਨੇ ਨੀਚ ਜਾਤ ਜੁਲਾਹੇ ਨੂੰ ਦੀਖਿਆ ਦੇ ਕੇ ਰਾਮ ਨਾਮ ਬਖਸ਼ਿਆ ਹੈ, ਤਾਂ ਉਹ ਬਹੁਤ ਹੈਰਾਨ ਹੋਏ। ਉਹਨਾਂ ਨੇ ਪੰਡਿਤਾਂ ਨੂੰ ਉੱਤਰ ਦਿੱਤਾ, ਮੈਨੂੰ ਤਾਂ ਕੋਈ ਚੇਤਾ ਨਹੀਂ ਆਉਂਦਾ ਕਿ ਮੈਂ ਕਿਸੇ ਕਬੀਰ ਨੂੰ ਆਪਣਾ ਚੇਲਾ ਬਣਾਇਆ ਹੈ, ਨਾ ਡੇਰੇ ਵਿੱਚ ਚੇਲਿਆਂ ਦੇ ਹੁੰਦਿਆਂ ਐਸੇ ਪੁਰਸ਼ ਨੂੰ ਦੀਖਿਆ ਦਿੱਤੀ ਹੈ। ਜਦੋਂ ਚੇਲਿਆਂ ਦੇ ਕੋਲੋਂ ਪੁੱਛਿਆ ਗਿਆ ਤਾਂ ਉਹਨਾਂ ਵੀ ਕੰਨਾਂ ਉੱਤੇ ਹੱਥ ਰੱਖ ਕੇ ਦੁਹਾਈ ਪਾਈ ਕਿ ਗੁਰੂ ਜੀ ਨੇ ਕਿਸੇ ਨੀਚ ਜਾਤੀ ਦੇ ਪੁਰਸ਼ ਨੂੰ ਚੇਲਾ ਨਹੀਂ ਬਣਾਇਆ। ਜਿੰਨੇ ਚੇਲੇ ਹਨ ਸਭ ਸਵਰਨ ਜਾਤੀਆਂ ਵਿੱਚੋਂ ਹਨ। ਸਾਰੇ ਪੰਡਿਤ ਇਕੱਠੇ ਹੋ ਕੇ ਕਬੀਰ ਦੇ ਘਰ ਚਲੇ ਗਏ। ਉਸ ਨੂੰ ਜਾ ਕੇ ਜਦੋਂ ਪੁੱਛਿਆ ਤੇਰਾ ਗੁਰੂ ਕੌਣ ਹੈ, ਤਾਂ ਕਬੀਰ ਜੀ ਨੇ ਦਲੇਰੀ ਦੇ ਨਾਲ ਉੱਤਰ ਦਿੱਤਾ, ਸਵਾਮੀ ਰਾਮਾਨੰਦ ਜੀ। ਪੰਡਿਤਾਂ ਨੇ ਕਬੀਰ ਨੂੰ ਅੱਗੇ ਲਾ ਲਿਆ ਅਤੇ ਸਵਾਮੀ ਰਾਮਾਨੰਦ ਕੋਲ ਆ ਗਏ। ਕਬੀਰ ਦੇ ਭਗਤ ਅਤੇ ਮਿੱਤਰ ਵੀ ਡਾਂਗਾਂ ਸੋਟੇ ਫੜ ਕੇ ਪਿੱਛੇ ਹੋ ਤੁਰੇ, ਮਤਾਂ ਪੰਡਿਤ ਅਤੇ ਸਾਧੂ ਕਬੀਰ ਜੀ ਨੂੰ ਕੁੱਟਣ ਨਾ। ਸਾਰੀ ਕਾਂਸ਼ੀ ਵਿੱਚ ਸ਼ੋਰ ਮੱਚ ਗਿਆ। ਸਵਾਮੀ ਰਾਮਾਨੰਦ ਗੁਸਾਈ ਦੀ ਧਰਮਸ਼ਾਲਾ ਦੇ ਅੰਦਰ ਬਾਹਰ ਹਜ਼ਾਰਾਂ ਦੀ ਗਿਣਤੀ 'ਚ ਲੋਕ ਇਕੱਠੇ ਹੋ ਗਏ। ਜਿੰਨੇ ਮੂੰਹ ਓਨੀਆਂ ਗੱਲਾਂ ਕਹਿੰਦੇ ਸਨ। ਕੋਈ ਆਖਦਾ ਫਸਾਦ ਹੋਵੇਗਾ, ਕਿਸੇ ਕਿਹਾ ਕਬੀਰ ਸੱਚਾ ਹੈ, ਕੋਈ ਕੋਈ ਨੇਕ ਆਤਮਾ ਅਤੇ ਸੁਤੰਤਰ ਖਿਆਲਾਂ ਵਾਲਾ ਬਹਿਸਦਾ ਸੀ ਕਿ ਜੇ ਕਬੀਰ ਨੇ ਨੀਚ ਜਾਤੀ ਵਿੱਚ ਜਨਮ ਲੈ ਕੇ ਰਾਮ ਨਾਮ ਜਪਣਾ ਸ਼ੁਰੂ ਕੀਤਾ ਹੈ ਤਾਂ ਕੀ ਮਤਾ, ਰਾਮ ਸਭ ਦਾ ਹੈ। ਪਰ ਮਨੋ ਸਮ੍ਰਿਤੀ ਪੜ੍ਹਨ ਵੇਲੇ ਸ਼ੋਰ ਮਚਾਉਂਦੇ ਸੀ, ਨੀਚ ਜਾਤੀ ਵਾਲਾ ਰਾਮ ਭਜਨ ਨਹੀਂ ਕਰ ਸਕਦਾ। ਕਬੀਰ ਨੂੰ ਵੇਖ ਕੇ ਸਵਾਮੀ ਰਾਮਾਨੰਦ ਨੇ ਬੜੀ ਗੰਭੀਰਤਾ ਅਤੇ ਸਹਿਜ ਬਿਰਤੀ ਨਾਲ ਪੁੱਛਿਆ, ਕਿਉਂ ਕਬੀਰਾ, ਤੇਰਾ ਗੁਰੂ ਕੌਣ ਹੈ? ਹੱਥ ਜੋੜ ਕੇ ਸਿਰ ਝੁਕਾ ਕੇ ਕਬੀਰ ਨੇ ਪਹਿਲਾਂ ਪ੍ਰਣਾਮ ਕੀਤਾ, ਫਿਰ ਆਖਿਆ, ਮੇਰਾ ਦਿਆ ਦਾਤਿਆ, ਮੇਰੇ ਗੁਰੂ ਆਪ। ਮੈਂ? ਰਾਮਾਨੰਦ ਨੇ ਪੁੱਛਿਆ। ਹਾਂਜੀ, ਆਪ ਮੇਰੇ ਗੁਰੂ ਸਵਾਮੀ ਰਾਮਾਨੰਦ ਜੀ ਗੁਸਾਈ। ਕਬੀਰ ਨੇ ਕਿਸੇ ਨਿਰਾਲੀ ਖੁਸ਼ੀ 'ਚ ਦੀਵਾਨੇ ਜਿਹੇ ਹੋ ਕੇ ਉੱਚੀ ਸਾਰੀ ਆਖਿਆ। ਪੰਡਿਤ ਸਾਧੂ ਲੋਕ ਇਹ ਸੁਣ ਕੇ ਸਵਾਮੀ ਰਾਮਾਨੰਦ ਵੱਲ ਦੇਖਣ ਲੱਗ ਪਏ। ਦੇਖਣ ਤੋਂ ਉਹਨਾਂ ਦਾ ਭਾਵ ਸੀ ਕਿ ਸਵਾਮੀ ਜੀ ਹੁਣ ਦੱਸੋ, ਲੋਕ ਸੱਚੇ ਨੇ ਕਿ ਕਬੀਰ ਨੀਚ ਨੂੰ ਸਵਾਮੀ ਰਾਮਾਨੰਦ ਜੀ ਨੇ ਸ਼ਿਸ਼ ਬਣਾਇਆ ਹੈ? ਰਾਮਾਨੰਦ ਨੇ ਹੈਰਾਨ ਹੋ ਕੇ ਪੁੱਛਿਆ, ਪਰ ਮੈਂ ਤਾਂ ਤੈਨੂੰ ਨਾ ਦੀਖਿਆ ਦਿੱਤੀ ਹੈ ਨਾ ਚੇਲਾ ਬਣਾਇਆ ਹੈ। ਮਹਾਰਾਜ, ਇਹ ਠੀਕ ਹੈ, ਆਪਨੇ ਮੈਨੂੰ ਦੀਖਿਆ ਨਹੀਂ ਦਿੱਤੀ, ਨਾ ਚੇਲਿਆਂ ਵਿੱਚ ਬਿਠਾ ਕੇ ਚੇਲਾ ਮਿੱਥਿਆ ਹੈ, ਪਰ ਸਵਾਮੀ ਰਾਮਾਨੰਦ, ਪਰ ਕੀ? ਇਹ ਘਟਨਾ ਇਉਂ ਵਾਪਰੀ ਹੈ, ਕਬੀਰ ਜੀ ਧੀਰਜ ਦੇ ਨਾਲ ਦੱਸਣ ਲੱਗੇ। ਇਹ ਠੀਕ ਹੈ, ਪਰਮਾਤਮਾ ਦੀ ਮਰਜ਼ੀ ਅਤੇ ਸੰਜੋਗ ਦੇ ਨਾਲ ਮੈਂ ਉਸ ਜਾਤੀ ਵਿੱਚ ਜਨਮ ਲਿਆ ਹੈ ਜਿਸ ਨੂੰ ਲੋਕ ਨੀਚ ਜਾਤੀ ਮੰਨਦੇ ਹਨ। ਮੈਨੂੰ ਰਾਮ ਨਾਮ ਜਪਣ ਦੀ ਲਗਨ ਜਨਮ ਤੋਂ ਹੈ, ਮੈਂ ਰਾਮ ਦੀ ਭਗਤੀ ਕਰਦਾ ਸਾਂ। ਮੈਨੂੰ ਕਿਸੇ ਨੇ ਕਿਹਾ ਕਿ ਗੁਰੂ ਬਿਨਾਂ ਕਲਿਆਣ ਨਹੀਂ ਹੁੰਦੀ, ਤਾਂ ਮੈਂ ਸੋਚਿਆ ਕਿ ਮੈਂ ਨੀਚ ਜਾਤੀ ਦਾ ਹਾਂ, ਸਵਰਨ ਜਾਤੀ ਵਾਲੇ ਗੁਰੂਆਂ ਨੇ ਮੈਨੂੰ ਚੇਲਾ ਨਹੀਂ ਬਣਾਉਣਾ। ਮੈਂ ਮਨ ਨਾਲ ਇਹ ਫੈਸਲਾ ਕੀਤਾ, ਜੇ ਗੁਰੂ ਬਣਾਉਣਾ ਹੈ ਤਾਂ ਸਵਾਮੀ ਰਾਮਾਨੰਦ ਜੀ ਨੂੰ ਬਣਾਉਣਾ ਹੈ। ਸੋ ਮੈਂ ਗੰਗਾ 'ਤੇ ਪੁੱਜਾ। ਇਸ ਤੋਂ ਅੱਗੇ ਕਬੀਰ ਜੀ ਨੇ ਉਹ ਸਾਰੀ ਘਟਨਾ ਕਹਿ ਸੁਣਾਈ ਜਿਵੇਂ ਰਾਮਾਨੰਦ ਕੋਲੋਂ ਕਬੀਰ ਨੇ ਦੀਖਿਆ ਹਾਸਲ ਕੀਤੀ। ਵਾਰਤਾ ਸੁਣਾਉਣ ਪਿੱਛੋਂ ਅਲੌਕਿਕਾ ਹੋ ਕੇ ਕਬੀਰ ਜੀ ਨੇ ਆਖਿਆ, ਮੇਰੇ ਗੁਰੂ, ਮੇਰੇ ਪਿਤਾ, ਲੋਕ ਭਾਵੇਂ ਮੈਨੂੰ ਮਾਰ ਦੇਣ, ਮੇਰੇ ਤਨ ਨੂੰ ਟੁਕੜੇ ਟੁਕੜੇ ਕਰ ਦੇਣ, ਫਿਰ ਵੀ ਮੈਥੋਂ ਰਾਮ ਨਾਮ ਨਹੀਂ ਛੁੱਟਣਾ। ਮੇਰੇ ਤਨ ਦੇ ਟੁਕੜੇ ਵੀ ਪੁਕਾਰਨਗੇ ਰਾਮ ਰਾਮ,
ਰਾਮ ਰਾਮ ਅਤੇ ਗੁਰੂ ਸਵਾਮੀ ਰਾਮਾਨੰਦ। ਇਸ ਸਿਮਰਨ ਕਰਨ 'ਤੇ ਮੈਨੂੰ ਸ਼ਾਂਤੀ, ਸੁੱਖ, ਆਨੰਦ, ਰਿੱਧੀ, ਸਿੱਧੀ ਮਿਲਦੀ ਹੈ। ਮੈਂ ਤੇਰਾ ਹਾਂ ਤੇਰਾ। ਸਵਾਮੀ ਰਾਮਾਨੰਦ ਚੁੱਪ ਹੋ ਗਿਆ। ਆਤਮਕ ਗਿਆਨ ਦੇ ਵਸੀਲੇ ਨਾਲ ਉਸਨੂੰ ਚੇਤੇ ਆ ਗਿਆ ਕਿ ਠੀਕ ਉਸਨੇ ਗੰਗਾ ਦੇ ਕਿਨਾਰੇ ਕਿਸੇ ਨੂੰ ਆਖਿਆ ਸੀ, ਰਾਮ ਕੇ ਰਾਮ ਕਹਿ। ਪੰਡਤਾਂ ਅਤੇ ਸਾਧੂਆਂ ਦੇ ਵੱਲ ਵੇਖ ਕੇ ਉਸਨੇ ਕਿਹਾ, ਭਗਤੋ ਇਹ ਝੂਠ ਨਹੀਂ, ਕਬੀਰ ਮੇਰਾ ਚੇਲਾ ਹੈ। ਮੇਰਾ ਚੇਲਾ ਹੀ ਨਹੀਂ ਪਰ ਮੈਥੋਂ ਵੀ ਅੱਗੇ ਲੰਘ ਕੇ ਰਾਮ ਦਾ ਭਗਤ ਬਣ ਚੁੱਕਿਆ ਹੈ। ਹਰੀ ਦਾ ਨਾਮ ਸਿਮਰਨ ਕਰਨ ਵਾਲਾ ਕੋਈ ਹੋਵੇ ਉਹ ਚੰਗਾ ਹੈ, ਉਸ ਨਾਲ ਘਿਰਣਾ ਨਹੀਂ ਕਰਨੀ ਚਾਹੀਦੀ। ਕਬੀਰ ਨੂੰ ਉਹ ਰਾਮ ਦੇ ਕਬੀਰ ਜਾਂ ਮੌਜ ਕਰ, ਰਾਮ ਤੇਰਾ ਰਾਖਾ ਹੈ। ਗੁਰੂ ਕੋਲੋਂ ਇਹ ਅਸੀਸ ਹਾਸਲ ਕਰਕੇ ਕਬੀਰ ਆਨੰਦ ਨਾਲ ਉੱਛਲ ਪਿਆ। ਸਵਾਮੀ ਰਾਮਾਨੰਦ ਨੂੰ ਡੰਡਤ ਪ੍ਰਣਾਮ ਕੀਤਾ ਅਤੇ ਪੁੱਠੀ ਪੈਰੀ ਗਾਉਂਦਾ ਹੋਇਆ ਪਿੱਛੇ ਮੁੜ ਪਿਆ। ਝੂਠੇ ਭਗਤ, ਪੰਡਤ ਅਤੇ ਸਾਧੂ ਸ਼ਰਮਿੰਦੇ ਹੋ ਕੇ ਉਹਦੇ ਅਤੇ ਰਾਮਾਨੰਦ ਜੀ ਵੱਲ ਵੇਖਦੇ ਰਹੇ। ਆਪਣੀ ਫਤਿਹ ਨੂੰ ਵੇਖ ਕੇ ਕਬੀਰ ਜਿੱਥੇ ਆਨੰਦ ਹੋਏ, ਉੱਥੇ ਪੰਡਤਾਂ ਅਤੇ ਸਾਧੂਆਂ ਦੀ ਮੂਰਖਤਾ ਨੂੰ ਪ੍ਰਗਟ ਕਰਨ ਵਾਸਤੇ ਉਹਨਾਂ ਨੇ ਰਾਗ ਮਾਰੂ ਵਿੱਚ ਸ਼ਬਦ ਉਚਾਰ ਕੇ ਪ੍ਰੇਮ ਨਾਲ ਗਾਉਣਾ ਸ਼ੁਰੂ ਕੀਤਾ। ਪ੍ਰੇਮੀ ਲੋਕ ਕਬੀਰ ਜੀ ਦੇ ਪਿੱਛੇ ਉਹ ਸ਼ਬਦ ਗਾਉਂਦੇ ਹੋਏ ਤੁਰ ਪਏ। ਪੰਡਿਆ ਕਵਨ ਕੁਮਿਤ ਤੁਮ ਲਾਗੇ, ਬੁੱਢ ਹੋਗੇ ਪਰਿਵਾਰ ਸਕਲ ਸਿਉ, ਰਾਮ ਨਾ ਜਪੇ ਅਭਾਗੇ ਰਹਾਓ। ਵੇਦ ਪੁਰਾਨ ਪੜ੍ਹੇ ਕਾਕਿਆ ਗੁਣ ਖਰ, ਚੰਦਨ ਜਸ ਪਾਰਾ, ਰਾਮ ਨਾਮ ਕੀ ਗਤ ਨਹੀਂ ਜਾਨੀ ਕੈਸੋ ਉਤਰਸ ਪਾਰਾ। ਜੀ ਬਧੇ ਸੋ ਧਰਮ ਕਰੇ ਥਾਪਹਿ, ਅਧਰਮ ਕਹੇ ਕਤ ਭਾਈ, ਆਪਸ ਕਹੋ ਮੁਨਵਰ ਕਰ ਥਾਪਹਿ, ਕਾ ਕਹੋ ਕਹੋ ਕਸਾਈ, ਮਨ ਕੇ ਅੰਧੇ ਆਪ ਨਾ ਬੂਝੇ, ਕਾਹੇ ਬੁਝਾਵੇ ਭਾਈ, ਮਾਇਆ ਕਾਰਨ ਵਿਦਿਆ ਵੇਚੇ, ਜਨਮ ਅਬਿਰਥਾ ਜਾਈ, ਨਾਰਦ ਬਚਨ ਬਿਆਸ ਕਹਿਤ ਹੈ, ਸੁਖ ਕਉ ਪਹੁੰਚ ਜਾਈ, ਕਹਿ ਕਬੀਰ ਰਾਮੇ ਨਾਮ ਛੁਟੇ, ਨਾਹੀ ਤੇ ਬੂਡਤ ਭਾਈ। ਰਾਗ ਮਾਰੂ ਕਬੀਰ ਜੀ। ਹੇ ਪੰਡਿਤ, ਕਿਹੜੀ ਪੁੱਠੀ ਮਤ ਵਿੱਚ ਰੁੱਝਿਆ ਏ, ਭਾਵ ਚੁਗਲੀ ਨਿੰਦਿਆ ਕਰਕੇ ਸਮਾਂ ਗਵਾਈ ਜਾਂਦਾ ਹੈ। ਪਰਮਾਤਮਾ ਦੀ ਭਗਤੀ ਕਰ, ਨਹੀਂ ਤਾਂ ਸਣੇ ਪਰਿਵਾਰ ਨਰਕ ਰੂਪੀ ਸਾਗਰ ਦੇ ਵਿੱਚ ਡੁੱਬ ਜਾਵੇਂਗਾ। ਜਿਵੇਂ ਖੋਤੇ ਉੱਤੇ ਚੰਦਨ ਲੱਦਿਆ ਹੋਵੇ ਅਤੇ ਉਸਨੂੰ ਖੁਸ਼ਬੂ ਨਹੀਂ ਆਉਂਦੀ, ਉਹ ਤਾਂ ਰੂੜੀ ਦਾ ਖਿਆਲ ਕਰਦਾ ਹੈ। ਇਸੇ ਤਰ੍ਹਾਂ ਪੰਡਤੋ, ਵੇਦ ਗ੍ਰੰਥ ਅਤੇ ਪੁਰਾਣ ਪੜ੍ਹਦੇ ਤਾਂ ਜ਼ਰੂਰ ਜੇ, ਪਰ ਗਿਆਨ ਉੱਤੇ ਅਮਲ ਨਹੀਂ ਕਰਦੇ। ਜਿੰਨਾ ਚਿਰ ਰਾਮ ਨਾਮ ਦਾ ਭੇਤ ਨਾ ਪਾਇਆ, ਉਨਾ ਚਿਰ ਭਵ ਸਾਗਰ ਤੋਂ ਪਾਰ ਕਿਵੇਂ ਉਤਰੋਂਗੇ? ਜੀਵ ਹੱਤਿਆ ਕਰਕੇ ਧਰਮ ਦੀ ਥਾਪਨਾ ਕਰਦਾ ਜੇ ਤਾਂ ਅਧਰਮ ਪਾਪ ਕਿਸ ਨੂੰ ਆਖੋਗੇ? ਆਪ ਤਾਂ ਤੁਸੀਂ ਚੰਗੇ ਆਗੂ ਬਣ ਬੈਠੇ ਜੇ ਅਤੇ ਲੋਕਾਂ ਨੂੰ ਕਸਾਈ ਆਖਦੇ ਜੇ। ਅਸਲ ਵਿੱਚ ਤੁਹਾਡੇ ਨਾਲੋਂ ਵੱਡਾ ਕਸਾਈ ਕੋਈ ਨਹੀਂ। ਆਪ ਤਾਂ ਮੂਰਖ ਜੇ, ਜਦੋਂ ਆਪ ਅਗਿਆਨੀ ਜੇ ਤਾਂ ਦੂਸਰਿਆਂ ਨੂੰ ਕੀ ਉਪਦੇਸ਼ ਕਰੋਗੇ? ਲਾਲਚ ਬਦਲੇ ਮਾਇਆ ਖਾਤਰ ਵਿਦਿਆ ਗੁਣਾਂ ਨੂੰ ਵੇਚਦੇ ਜੇ, ਸਮਝ ਲਓ ਤੁਹਾਡਾ ਜੀਵਨ ਵਿਅਰਥ ਹੈ। ਨਾਰਦ ਬਿਆਸ ਅਤੇ ਸੁੱਖ ਕੁਮਾਰ ਦੇ ਗ੍ਰੰਥਾਂ ਨੂੰ ਪੜ੍ਹ ਕੇ ਵੇਖ ਲਓ। ਜਿੰਨਾ ਚਿਰ ਰਾਮ ਨਾਮ ਦਾ ਸਿਮਰਨ ਮਨ ਦੀ ਮੈਲ ਨਹੀਂ ਧੋਵੇਗਾ, ਉਨਾ ਚਿਰ 84 ਦੇ ਗੇੜ ਦੇ ਵਿੱਚੋਂ ਨਹੀਂ ਛੁੱਟ ਸਕਦੇ, ਜ਼ਰੂਰ ਨਰਕਾਂ ਦੇ ਖੂਹ ਦੇ ਵਿੱਚ ਡੁੱਬਣਾ ਪਵੇਗਾ। ਇਹ ਸੁਣ ਕੇ ਵਾਧੂ ਰੌਲਾ ਪਾਉਣ ਵਾਲਿਆਂ ਨੂੰ ਧਰਤੀ ਵੇਲ ਨਹੀਂ ਸੀ ਦਿੰਦੀ। ਕਬੀਰ ਜੀ ਦੀ ਲੋਕ ਸੋਭਾ ਕਰਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।